ਫਿਰ ਕਾਰਡ ਦਿੱਤੇ ਨਾ ਵਾਲੇ ਅੱਜ ਅਸੀਂ ਪਿੰਡ ਅੰਬੇਦਕਰ ਨਗਰ ਦੇ ਵਿੱਚ ਜਿਹੜਾ ਸਮਾਰਟ ਰਾਸ਼ਨ ਕਾਰਡ ਵਿਤਰਨ ਵਾਸਤੇ ਆਏ ਹਾਂ ਔਰ 100 ਦੇ ਕਰੀਬ ਮੈਂਬਰਸ ਦੇ ਜਿਹੜੇ ਕਾਰਡ ਇੱਥੇ ਬਣਾ ਕੇ ਦਿੱਤੇ ਗਏ ਹੈ ਔਰ ਨਾਲ ਮੈਂ ਵੀ ਦੱਸਣਾ ਚਾਹੁੰਦੀ ਕਿ 20 ਇਹਨਾਂ ਦੇ ਕਾਰਡ ਫਾਰਮਸ ਜਿਹੜੇ ਬਣਨ ਲਈ ਹੋਰ ਆਏ ਹੋਏ ਹੈ ਔਰ ਉਹ ਬਹੁਤ ਜਲਦੀ ਉਹ ਵੀ ਮੁਕੰਮਲ ਹੋ ਕੇ ਮੈਂ ਇਹਨਾਂ ਨੂੰ ਭਰੋਸਾ ਦਿੱਤਾ ਹੈ ਕਿ ਉਹ ਪਹੁੰਚ ਜਾਣਗੇ ਜਿਹੜੇ ਕਾਰਡ ਮੇਰੇ ਕੋਲ ਪਹੁੰਚੇ ਨੇ ਉਹ ਬਣਾ ਕੇ ਦਿੱਤੇ ਜਾਣਗੇ ਔਰ ਇਹ ਦੱਸਦਿਆਂ ਮੈਨੂੰ ਬੜੀ ਖੁਸ਼ੀ ਹੈ ਕਿ ਹੁਣ ਜਿਹੜਾ ਕੈਪਟਨ ਅਮਰਿੰਦਰ ਸਿੰਘ ਜੀ ਦੀ ਗਵਰਨਮੈਂਟ ਨੇ ਬਿਲਕੁਲ ਜਿਹੜਾ ਦਾਣੇ ਪਹਿਲੇ ਅਕਾਲੀ ਰਾਜ ਦੇ ਵਿੱਚ ਚੋਰੀ ਹੁੰਦੇ ਸੀ ਗਰੀਬ ਦਾ ਹੱਕ ਜਿਹੜਾ ਚੁਰਾ ਲਿਆ ਜਾਂਦਾ ਸੀ ਉਸ ਚੀਜ਼ ਨੂੰ ਬੰਦ ਕਰਵਾ ਦਿੱਤਾ ਬਕਾਇਦਾ ਈ ਪੋਸ ਮਸ਼ੀਨਾਂ ਲਿਆਉਂਦੀਆਂ ਪਹਿਲੇ ਔਰ ਹੁਣ ਸਮਾਰਟ ਕਾਰਡ ਜਾਰੀ ਕੀਤੇ ਨੇ ਔਰ ਲਾਭਪਾਤਰੀ ਔਰ ਉਹਦੇ ਪਰਿਵਾਰ ਦੇ ਮੈਂਬਰ ਹੀ ਜਾ ਕੇ ਕਣਕ ਡਰਾਅ ਕਰ ਸਕਦੇ ਤੀਸਰਾ ਕੋਈ ਬੰਦਾ ਉਹਨਾਂ ਦੇ ਹਿੱਸੇ ਦੀ ਕਣਕ ਜਿਹੜਾ ਝੂਠੇ ਸਾਈਨ ਝੂਠੀ ਮੋਹਰਾਂ ਇਹ ਉਹ ਕਿਸੇ ਵੀ ਚੀਜ਼ ਦੇ ਨਾਲ ਉਹ ਦਾਣੇ ਜਿਹੜੇ ਛੱਪਰ ਨਹੀਂ ਕੀਤੇ ਜਾ ਸਕਦੇ ਚੁਰਾਏ ਨਹੀਂ ਜਾ ਸਕਦੇ ਗਰੀਬ ਦਾ ਹੱਕ ਜਿਹੜਾ ਅੱਜ ਗਰੀਬ ਨੂੰ ਸੁਰੱਖਿਅਤ ਪ੍ਰਦਾਨ ਕਰਨ ਦਾ ਜੇ ਸੋਚ ਰੱਖੀ ਹੈ ਤਾਂ ਕੈਪਟਨ ਅਮਰਿੰਦਰ ਸਿੰਘ ਜੀ ਨੇ ਰੱਖੀ ਹੈ ਔਰ ਨਾਲ ਮੈਂ ਇਹ ਵੀ ਦੱਸਣਾ ਚਾਹੁੰਦੀ ਹਾਂ ਕਿ ਇਹਨਾਂ ਸਮਾਰਟ ਕਾਰਡਾਂ ਦੀ ਬਿਨਾਹ ਦੇ ਉੱਤੇ ਲੋਕਾਂ ਦੇ ਸਿਹਤ ਬੀਮੇ ਦੇ ਕਾਰਡ ਬਣਨੇ ਆ ਜਿਹਦੇ ਨਾਲ 5 ਲੱਖ ਰੁਪਏ ਤੱਕ ਦਾ ਸਾਲਾਨਾ ਇਲਾਜ ਉਹ ਕਰਾ ਸਕਦੇ ਨੇ ਔਰ ਇਹ ਬਹੁਤ ਵੱਡਾ ਜਿਹੜਾ ਇੱਕ ਸਮਾਧਾਨ ਗਰੀਬਾਂ ਦਾ ਮਿਡਲ ਕਲਾਸ ਲੋਕਾਂ ਦਾ ਕੈਪਟਨ ਸਰਕਾਰ ਨੇ ਕਰਕੇ ਦਿੱਤਾ ਔਰ ਲੋਕ ਇਸ ਚੀਜ਼ ਨੂੰ ਲੈ ਕੇ ਬੜੇ ਖੁਸ਼ ਨੇ।